ਹਾਂਜੀ ਦੋਸਤੋ, ਸਵਾਗਤ ਹੈ ਇੱਕ ਹੋਰ ਨਵੀਂ ਅਪਡੇਟ ਵੀਡੀਓ 'ਤੇ। ਦੋਸਤੋ, ਤੁਹਾਨੂੰ ਸਾਰਿਆਂ ਨੇ ਇਹ ਗਾਣਾ ਤਾਂ ਸੁਣਿਆ ਹੀ ਹੋਊਗਾ, ਬਹੁਤ ਜ਼ਿਆਦਾ ਫੇਮਸ ਗਾਣਾ ਹੈ। ਵੱਡੇ ਵੱਡੇ ਵੈਲੀ ਵੈਲ ਪਾਉਣਾ ਛੱਡ ਕੇ ਮਿੱਤਰਾਂ ਦੇ ਅੜਬ ਸੁਭਾਅ ਕਰਕੇ ਉਹੀ ਗਾਣੇ ਦੇ ਸਿੰਗਰ ਸੁਰਜੀਤ ਖਾਨ। ਤਾਂ ਦੋਸਤੋ, ਉਹਨਾਂ ਨੇ ਸਿੱਧੂ ਬਾਰੇ ਗੱਲਬਾਤ ਕੀਤੀ ਹੈ ਅਤੇ ਉਹ ਆਪ ਫੈਨ ਸੀਗੇ ਸਿੱਧੂ ਮੂਸੇਵਾਲੇ ਦੇ ਨਾਲ, ਅਤੇ ਮਿਲਣਾ ਸੀਗਾ ਸਿੱਧੂ ਬਾਈ ਦੀ, ਮੌਤ ਹੋ ਜਾਂਦੀ ਉਸ ਤੋਂ ਪਹਿਲਾਂ। ਬਾਕੀ ਤੁਸੀਂ ਚੈੱਕ ਕਰੋ ਇੰਟਰਵਿਊ ਕਲਿੱਪ ਉਹਨਾਂ ਦੀ। ਅਮਰੀਤ ਸਿੰਘ, ਤੁਹਾਨੂੰ ਸਿੱਧੂ ਦੇ ਗਾਣੇ ਕਿਵੇਂ ਲੱਗਦੇ? ਮੈਨੂੰ ਬਹੁਤ ਚੰਗਾ ਲੱਗਦਾ ਸੀ, ਮੁੰਡਾ ਬਹੁਤ ਸਾਊ ਸੀਗਾ। ਮੈਂ ਬਸ ਬਦਕਿਸਮਤ ਇਹ ਕਹਿ ਸਕਦੇ ਸਮੇਂ ਦੀ, ਮੈਂ ਜਾਣਾ ਸੀ ਕੈਨੇਡਾ ਨੂੰ, 2 ਦਿਨ ਪਹਿਲਾਂ ਮੈਨੂੰ ਕਾਲ ਆਈ ਸੀ ਅਤੇ ਕਹਿੰਦਾ ਬਾਈ ਜੀ ਮੈਂ ਤੁਹਾਨੂੰ ਮਿਲਣਾ ਚਾਹੁੰਦਾ। ਮੈਂ ਕਿਹਾ ਛੋਟੇ ਵੀਰ ਕੋਈ ਗੱਲ ਨਹੀਂ ਯਾਰ, ਆ ਜਾ, ਮੈਂ ਕਿਹਾ ਆਪ ਫੈਨ ਆ ਤੇਰਾ, ਹੈ ਨਾ। ਮੈਂ ਕਿਹਾ ਚੱਲ ਤੁਸੀਂ ਆ ਜਾਓ ਮੋਹਾਲੀ। ਮੈਂ ਕਿਹਾ ਮੈਂ ਪਰਸੋਂ, ਪਰ ਮੇਰੀ ਫਲਾਈਟ ਹੈ, ਮੈਂ ਚਲੇ ਜਾਣਾ ਕੈਨੇਡਾ ਨੂੰ, ਹੈ ਨਾ। ਅਤੇ ਉਹ ਕਹਿੰਦਾ ਭਾਅ ਜੀ ਪਰਸੋਂ ਤੱਕ ਤਾਂ ਨਹੀਂ ਆਇਆ ਜਾਣਾ, ਚੱਲ ਕਹਿੰਦਾ ਵੈਨਕੂਵਰ ਸ਼ੋਅ ਹੈ ਮੇਰਾ, ਉੱਥੇ ਮਿਲਦੇ ਆ ਕੇ। ਸੋ ਵਿਚਾਰੇ ਦਾ ਇਹ ਨਹੀਂ ਪਤਾ ਸੀ ਵੀ ਇੱਦਾਂ ਹੋ ਜਾਣਾ। ਬਹੁਤ ਹੰਬਲ ਮੁੰਡਾ ਸੀਗਾ, ਪਰ ਜਿੱਦਾਂ ਮਤਲਬ ਸਾਡੇ ਮਿੱਤਰ ਪਿਆਰਿਆਂ ਨੂੰ ਕਾਫੀ ਨੂੰ ਮਿਲੇ ਨੇ, ਜਿੱਦਾਂ ਦੱਸਦੇ ਆ ਵੀ ਜਿੱਦਾਂ ਉਹ ਗਾਣਿਆਂ ਦੇ ਵਿੱਚ ਕਹੀ ਜਾਂਦੇ ਸਟੇਜਾਂ 'ਤੇ ਜੋ ਹੋ ਗਿਆ, ਉਹ ਤੋਂ ਓਪੋਜਿਟ ਸੀ ਬਿਲਕੁਲ, ਮਿਲਣਸਾਰ ਸੀ ਬੰਦਾ ਬਹੁਤ ਜ਼ਿਆਦਾ।